हाँ जी हरविंदर जी दसो ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀ। ਸਕਿਨ ਦੀ ਬਹੁਤ ਪ੍ਰੋਬਲਮ ਸੀ, ਮੇਰੀ ਸਕਿਨ ਲਾਲ ਹੋ ਜਾਂਦੀ, ਧੱਫੜ ਪੈ ਜਾਂਦੇ ਤੇ ਬੇਚੈਨੀ ਬਹੁਤ ਜ਼ਿਆਦਾ ਹੁੰਦੀ। ਜੀ ਹਾਂਜੀ, ਤੁਸੀਂ ਕਈ ਥਾਂ ਤੇ ਇਲਾਜ ਵੀ ਕਰਾਇਆ ਜਿੱਦਾਂ ਤੁਸੀਂ ਦੱਸ ਰਹੇ ਸੀਗੇ ਪਹਿਲਾਂ। ਮੈਂ ਕਈ ਜਗ੍ਹਾ ਦਿਖਾਇਆ, ਮੈਨੂੰ ਬਿਲਕੁਲ ਫਰਕ ਨਹੀਂ ਪਿਆ। ਫਿਰ ਮੈਂ ਫੇਸਬੁੱਕ ਤੇ ਡਾਕਟਰ ਸ਼ਾਰਦਾ ਬਾਰੇ ਪੜ੍ਹਿਆ, ਫਿਰ ਮੈਂ ਇੱਥੇ ਆ ਕੇ ਦਿਖਾਇਆ ਇਹਨਾਂ ਨੂੰ। 1 ਮਹੀਨੇ ਚ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਜੀ ਹੁਣ ਤੁਹਾਡੀ ਪ੍ਰੋਬਲਮ ਕਿੰਨੀ ਕੁ ਹੈ, ਕਿਸ ਤਰ੍ਹਾਂ ਤੁਸੀਂ? ਬਸ ਮੈਂ ਬਿਲਕੁਲ ਠੀਕ ਹੈ ਜੀ ਕੋਈ ਦਵਾਈ ਖਾਂਦੇ ਹੋ ਹੁਣ, ਨਹੀਂ, ਕੋਈ ਹੁਣ ਮੈਂ ਕੋਈ ਦਵਾਈ ਐਂਟੀ ਐਲਰਜੀ ਜਾਂ ਕੋਈ ਹੋਰ ਦਵਾਈ ਕਿਸੇ ਵੀ ਤਰ੍ਹਾਂ ਦੀ? ਸਭ ਦਵਾਈ ਬੰਦ ਕਰ। ਠੀਕ ਹੈ ਜੀ, ਹੁਣ ਤੁਸੀਂ ਅੱਛਾ ਮਹਿਸੂਸ ਕਰਦੇ ਹੋ, ਹਾਂਜੀ, ਸੈਟੀਸਫਾਈਡ ਹੋ ਸਾਡੇ ਟ੍ਰੀਟਮੈਂਟ ਦੇ ਨਾਲ? ਬਹੁਤ ਮੈਂ ਧੰਨਵਾਦ ਕਰਦੀ ਇਹਨਾਂ ਦਾ, ਜੀ। ਡਾਕਟਰ ਸ਼ਾਰਦਾ ਜੀ ਦਾ। ਜੀ। ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ ਤਾਂ ਇਹਨਾਂ ਕੋਲ ਜ਼ਰੂਰ ਜੀ ਜੀ ਮਿਲਣ। ਬਹੁਤ ਵਧੀਆ।